أعوذ بالله السميع العليم من الشيطان اللعين الرجيم بسم الله الرحمن الرحيم الحمد لله وكفى والسلام على عباده الذين اصطفى خصوصا على محمد وآل بيته الطيبين الطاهرين الشرفاء أما بعد فقد قال الله تبارك وتعالى في كتابه المجيد وخطابه الحميد وهو أصدق الصادقين بسم الله الرحمن الرحيم يا أيها الذين آمنوا اتقوا الله وكونوا مع الصادقين صلوا قسمت دی گال جو پہلے ہی قرآن دی وکیڑے چ آ گئے تو ہن ہی قرآن دی واٹھے جو قسمت دی گال ہی آمنوا اتقوا الله اللہ نے 73 یا 72 مقام تے مومنین نال خطاب کیتے قرآن چاہے آپ کس ایمان والے ہو تقوی اختیار کرو پرہیزگار بنو میری زمین تے اویں ٹرو جی میں چاہتا ہوں جو منافقت کرے سیں بےمانی کرے سیں تو کمزور ہیں میں طاقتور ہاں تو جاہل ہیں میں عالم ہاں یہ نفاق چھوڑ دے تک اپنی سونی جوانی اولاد جداد اے تیری صحت ہر شے دتی ہم تک میں آکھے ہر شے تیرے اگو جھکائی ہم تیرا حق ہے تو میرے اگو جھک بڑی بڑی دنیا آنکھے میں ایک طالب علمہ بھئی نتق اللہ تقوی اختیار بھئی تقوی کیا ہوں دے تقوی کوئی لباس ہے تقوی کوئی مکان ہے تقوی کوئی گاہاں مانجھے ہوں کچھ رہا ہوں تقوی کیا ہے اللہ دے دریا دے کنارے میں دا پہیں زوہر سر ٹائم نماز دا پانچ رکعتاں بچ گئے کیتی تت غلطی ہے جو گناہگار ہیں وضو کر کے نماز پڑھن چاہنی جو بچار زہر جہاں پنجوی پڑھتا پیا ہو سا بت سورج لائے ہے ویسی گناہگار ہیں تیری نماز تھی ویسی لیکن ایڈو توں تقوی کو بچینے ہویاں نماز کو تائیں ارادہ کیتے اوڈو ایک بندہ دریا اج گھر گئے وادے میں کو بچا اللہ دے نماز چھوڑ دے ان کو بچا گھن تیرا تقوی ہے تقوی کیا ہے صدیق کیا ہے دنیا رش بنا کے جے کو کوئی آخرے وے امام ہے نبی ہے ولی ہے ڈھیر لوگ بدن جلے میں کو پیا کن ڈٹھن وے یکیاں قبراں ولی ہیں نیا ہیں اسا چمدے پئے ہیں میں کہ میرا بابا میں ہوں ولی دا قائداں جنی قرآن خبر دے وے رحمان دے وے مصطفیٰ دا فرمان دے وے کیا ولی ہے جے کو توں بنائی تیڈا بنیا ہویا ولی اور ہے جے کو آپ بنے دے ہو اور ہے دیکھنا چاہی دا ہے کہ تقوائج کیڑے کیڑے لوگ ہیں صدیق کیڑے کیڑے لوگ ہیں ابراہیم صدیق بھی ہے نبی بھی ہے خلیل بھی ہے رسول بھی ہے اور امام بھی ہے یہ سارے عہدے اللہ دیتے ہیں بندے نہیں دیتے ابراہیم مہمان نواز نبی ہے گھر مہمان آئیں بکرا ذبح کیتے سے آٹا کہنا بیوی کو آدے سائرہ میں مصری دوست کہنے گھننا وہاں
ਅਗਾ ਗਏ ਉਹ ਦੋਸਤ ਨਹੀਂ ਮਿਲਿਆ, ਖਾਲੀ ਬੋਰੀ ਰੇਤ ਦੀ ਭਰ ਖੱਚਰ ਦੀ ਕੰਢ 'ਤੇ ਰੱਖੀ ਅਸ। ਘਰ ਵੱਲ ਆਇਆ ਤੇ ਨੀਵੇਂ ਹੱਥ ਖਵਾ ਮਹਾਵਤ ਬੀਵੀ ਜੋ ਬਿਸਮਿਲ੍ਲਾ ਕਰਕੇ ਬੋਰੀ ਦਾ ਮੂੰਹ ਖੋਲੇ, ਸਾਦੇ ਕੇ ਆਲੇ ਮੁਹੰਮਦ ਫਰਮੈਂਦਨ ਰੇਤ ਨਹਾਈ ਆਟਾ। ਮੈਂ ਠੀਕ ਹੀ ਮੈਂ ਹੌਲੇ ਹੌਲੇ ਹਾਂ, ਕਾਫੀ ਦੇਰ ਮੈਂ ਪਹਿਲੇ ਆਇਆ ਹਾਂ, ਮੂੰਹ ਵੇਲੇ ਤੁਸਾਂ ਹੀ ਵੀ ਆਵੇ ਹੋਣੀ ਜੇ ਉਹ ਕਿ ਜ਼ਮੀਨ ਜੁੰਬਸ਼ ਨਾ ਜੁੰਬਸ਼ ਗੁਲ ਮੁਹੰਮਦ ਮੈਂ ਉਥਾਂ ਹੀ ਹਰ ਬਰੂ ਤਕਲੀਫ ਦੀ ਕਰੀ ਲੋੜ ਹੈ, ਮੈਂ ਸੁਣੀ ਜਾ ਮੇਰਾ ਮਕਸਦ ਸਿਰਫ ਇਹ ਮੈਂ ਇਹ ਚਾਹੁੰਦਾ ਜੋ ਸਿੱਧੀਕ ਉਹ ਹੁੰਦੇ ਜਿਹੜਾ ਕੁਝ ਨਾ ਹੋਵੇ ਆਖੇ ਹੋ ਵਜੇ। ਮੇਰਾ ਫਿਰ ਆਹਲੇ ਸੁਨਤ ਬੈਠੇ ਉਹੀ ਸੁਣ ਗਿਨੇ, ਸੀ ਆਏ ਉਹੀ ਸੁਣ ਗਿਨੇ, ਸਿਰਫ ਸਾਰਾ ਖਿਤਾਬ ਜਿਹੜਾ ਹੈ ਆਪਣੀ ਕੌਮ ਵਾਸਤੇ ਨਹੀਂ ਹੁੰਦਾ, ਹਰ ਕਈ ਵਾਸਤੇ ਹੁੰਦੇ। ਜੇ ਕਹੀਂ ਕੋਈ ਇਤਰਾਜ਼ ਹੋਵੇ ਤਾਂ ਉਹੀ ਪੁੱਛ ਗਿਨੇ, ਬਾਅਦ ਵਿੱਚ ਗਿੱਲੇ ਦੀ ਲੋੜ ਕਹੀ ਨਹੀਂ। ਇਹ ਗੱਲਾਂ ਤਾਂ ਕਿ ਅਸੀਂ ਠੀਕ ਆ ਕਿ ਇਸ ਕੰਢ ਪਿੱਛੋਂ ਗਿੱਲਾ ਕਰਨਾ ਇਹ ਕਮਜ਼ੋਰੀ ਹੈ। ਦੂਜਾ ਸਿਦੀਕ ਹਸਨ ਮੁਜਤਬਾ ਏ, ਨਾਨੇ ਕਹਿੰਦੇ ਵਾਜ ਸੁਣੀ ਇਸ ਮਾਂ ਕੋ ਸੁਣਾ, ਇਸ ਮਾਂ ਵੀ ਸੁਣ ਕੇ ਰਸੂਲ ਦੇ ਵਸੀਕ ਉਲੇਸੇ ਮੇਰਾ ਆਕਾ ਦੇ ਹਸਨੈਨ ਦੀ ਮਾਂ ਰਸੂਲ ਦੇ ਜਿਹੜਾ ਹੈ ਮਸਜਿਦ ਦੇ ਪਰਦੇ ਦਾ ਇੰਤਜ਼ਾਮ ਤਾਂ ਹੈ, ਕਹਿਣਾ ਆਵਾਜ਼ ਹੀ ਨਹੀਂ ਪਹੁੰਚਦੀ, ਤੂੰ ਕਿਵੇਂ ਜਾਣਦੀ ਜੋ ਰਸੂਲ ਆਵਾਜ਼ ਕੀਤੇ ਆਦੀ ਹੈ। ਜਿਹੜਾ ਕੁਝ ਬਾਬਾ ਆਵਾਜ਼ ਕਰੇ ਦੇ ਮੈਨੂੰ ਹਨ ਹਸਨ ਮੈਂ ਕੁਛ ਸੁਣਦੇ। ਆਈ ਥਾਈ ਮੱਠਾ ਪਿਆ ਲੈਂਦੇ ਉਹ 'ਚ ਮੈਂ ਤਬਲੀਗ ਸ਼ੁਰੂ ਕਰ ਦੇਵਾਂ, ਹਰ ਬਰੂ ਮਜਲਿਸ ਵੰਜੀ ਵੰਜੇ, ਫਾਇਦਾ ਕਿਆ ਆਇਆ ਵਤ ਬਾਣੇ ਕੋ ਆਖਸਨ ਈਕੂ ਕਿਉਂ ਸੇ ਦੇਵੇ ਬਾਜੀ ਮੈਂ ਤੂੰ ਸਾਰਾ ਦੀ ਸੌਂ ਜ਼ਰੂਰੀ ਨਹੀਂ, ਇਹ ਤਾਂ ਮੈਂ ਕੋਨੇ ਟਾਈਮ ਦੇ ਸਿੱਧ ਮੈਂ ਉਹ ਪੂਰਾ ਕਰਨੇ ਨਾ, ਤਾਂ ਮੈਂ ਕੋਈ ਇੱਕ ਹੀ ਨਾ ਹਾਂ ਜੋ ਮੈਂ ਰੱਜ ਰੱਜ ਵਧਾ ਪੜ੍ਹਾਂ। ਮੈਂ ਕੋਈ ਬੰਦੇ ਆ ਗਿਆ ਰੱਜ ਕੇ ਪੜ੍ਹੀ, ਮੈਂ ਕਿਹਾ ਮੈਂ ਰੱਜਾ ਵਧਾ, ਮੈਂ ਕਿਹਾ ਸਾਕੋ ਰਜਾਈ, ਮੈਂ ਕਿਹਾ ਉਹ ਲੰਗਰ ਪੱਕਦਾ ਪਿਆ ਖੁਦਾ ਰਾਜ਼ੀ ਥੀ ਵੀ ਮੇਰਾ ਆਕਾ ਦੇ ਮੈਂ ਰਸੂਲ ਦੇ ਵਾਸ ਤੋਂ ਬਾਅਦ ਹਸਨ ਤੋਂ ਪਹਿਲੇ ਔਸਾਂ ਮੈਂ ਆਪਣੇ ਪੁੱਤਰ ਦੀ ਜ਼ੁਬਾਨੀ ਨਾਨੇ ਦੀ ਵਈ ਹੈ ਤਰਜਮਾਨੀ ਸੁਣਸਾਂ ਜੋ ਮੇਰਾ ਹਸਨ ਬੁਲੇਦਾ ਕਿਵੇਂ। ਜਿਹੜਾ ਬੋਲ ਸਕਦੇ ਜਿਹੜਾ ਘਰ ਹੀ ਨਹੀਂ ਬੁਲੇਦਾ ਉਹਦੇ ਨਾਲ ਤਾਂ ਮੈਂ ਜਿਵੇਂ ਬਾਹਰ ਹੀ ਨਹੀਂ, ਕਈ ਕਈ ਬੰਦੇ ਹੁੰਦੇ ਨਾ ਇਵੇਂ ਸਾਲਨ ਖਾਂਦੇ ਬੈਠੇ ਹੋ ਮੈਨੂੰ ਰੋਟੀ ਤੇ ਸਾਲਨ ਮੁੱਕ ਵਜੇ ਬਸ ਮੁੰਗਰੀ ਦੋ ਹੀ ਦੇ ਦਿਨ ਦੇਗਚੀ ਦੋ ਹੀ ਘਰ ਵਾਲੇ ਦੋ ਹੀ ਉਹ ਪੁੱਛਦਨ ਕਸ਼ਾ ਹੋਵੇ ਉਹ ਦੇ ਹੁੰਮ ਜਿਹੜਾ ਨਾ ਮੁਰਾਦ ਆਪਣੇ ਘਰ ਜੀ ਨਹੀਂ ਕਰੇਂਦਾ ਉਹ ਅਲੀ ਦੀ ਮੁਹੱਬਤ 'ਚ ਕਰੇ ਦੇ ਜੀ ਉਹ ਕਰੇ ਦੇ ਜੇ ਕੁਮੀ ਮਾਂ ਜੀ ਵੇਲੇ ਜਾਇਆ ਪਏ। ਹਸਨ ਪਹੁੰਚੇ ਮਾਂ ਛੋਟੀ ਜੀ ਕੁਰਸੀ ਮੇਜ਼ ਪੁਨਈਆ ਇਜਲਿਸ ਫੋਕਸ ਐਨ ਕੁਰਸੀ ਤੇ ਬਹਿ ਹਸਨ ਬਹਿ ਗਏ ਬੁਨਈਆ ਤਕੱਲਮ ਬੁਨਈਆ ਤਕੱਲਮ ਹਸਨ ਚੁੱਪ ਮੇਰੀ ਆਕ ਆਜ਼ਾਦੀ ਮੈਂ ਤਲੇ ਖਾਲੀ ਦੇ ਹੱਥ ਰੱਖ ਕੇ ਆਦੀ ਓਨ ਜ਼ੋਰੀ ਹਸਨ ਮੈਡੋ ਦੇਖ ਤੂੰ ਠੀਕ ਹੈ ਅਲੀ ਦਾ ਪੁੱਤਰ ਹੀ ਮਗਰ ਮੈਨੂੰ ਦੇਖ ਮੈਂ ਉਹ ਹਾਂ ਜਿਹਦੇ ਕਿਤੇ ਨਬੂਤ ਹੀ ਖੜੀ ਹੋਵੇ ਨੀ ਇਹ ਮੈਂ ਆ ਗਿਆ ਬੋਲ ਹਸਨ ਦੇ ਮਾਲੇ ਨਾ ਹਸਨ ਸ਼ੁਰੂ ਕੀਤਾ ਮਾਂ ਅੰਮਾ ਜਿਬਰੀਲ ਆਏ ਰਸੂਲ ਕੋ ਅਨਸ਼ਤ ਰਸੂਲ ਕੋ ਜਿਬਰੀਲ ਜਿਬਰੀਲ ਕੋ ਖੁਦਾ ਆਖੇ ਇਨਲ ਹਸਨ ਵਲ ਹੁਸੈਨ ਸੈਦ ਸ਼ਬਾਬ ਅਹਲ ਜੰਨਤ ਹਸਨ ਹੁਸੈਨ ਜਵਾਨਾਂ ਨੇ ਜੰਨਤ ਦੇ ਸਰਦਾਰ ਲੋਕ ਬੁਲੰਦਰੀ ਵਧੇ ਮਰੇ ਦਨ ਬਿਸਤਰੇ ਚਾਈ ਵਧਨ
लोटे भरी वजन जन्नत वदे गुले नन जब तक सरदार जन्नत राजी ना होवन जन्नत नहीं मिलती। ये लफ्जन उमा अबू हुमा खैर मिन हुमा नाने आखे इन दब्बा इन्हें कने अफजल है। ये लफ्जन या जबान च लुकनत थी इस माँ के गल च बह पाएनस उमा कत्तल जो लजो लिसानी व कल बयानी ला अल्लाह सैयद यरानी उमा जबान च लुकना दे वही च रवानगी नहीं मैं को नजर दे कहीं कोने छुप के मेरा बाबा बुजुर्गवार मैं को देख रही है। अली तो हुजरे छा लुक्या होया छुपया होया हा अली बार हो आए फरमाए हसन इमाम ते जय हो लेकिन कुछ कलाम करें हा बड़ा सोहना जवाब नी तेरे अली दे पुत्र अरे बाबा सूरज दे सामने चराग जलावन की लोड़ नहीं होती मेरे बारे तो नाने नहीं मेरे बारे तो नाने नहीं आख्या जो आना मदीना तो लेल में वाली उन बाब हाफ मना राधा दल मदीना तफल यादल बाब मैं इलम द शहर आली दरवाजा है मैं नबीया ओ बसी है मैं मोहम्मद ओ अली है एक सोनी जी सलवात च पढ़ो मदीने वाले सरदार हैं ते अल्लाहु सुब्हान हसन आदे मैं सवाल करे साली आदे पूछ ये बड़े बड़े नबी आए एक लख एक कम चवी हजार पैगंबर आदम सभी नून जी इब्राहिम खलील मूसा कलीम ईसरूहुल्ला मैं कुछ के चरखा का तंडा नहीं आंदा मैं चलता रहा सफीर जिमें शबीना पड़े ये आले मोहम्मद की मेहरबानी है उन्हें तासीर जुबान च हरकत रीति है मैं चलता ही में हाँ जो कुछ समय जो मजे मैं मियाँ आली मुहर्रम पढ़िया तो मैं सफीर लाई बानी में कोई मारा मोलियो ही मैं के अकेवत कोई समझो तो दे अगर एक समझे ने भी मार देना है जरा समझो तो देना मैं केवत समझो तो किस्मत है सुनते पे हो हसन दे बाबा उन्हें दीन क्यों खत्म तौरात इंजील ज़बूर सही फे गल्ला पकावनिया पुंजन दीन टीका नहीं जो लग वे सी ऐसा सही दे दे खूत गया से खाले नाले आले ते तो पकायूं अक्कल है दीने मेरा मोहतरम मेरे आका अली फरमेंद हसन सवाल तो वड्डा की थी मगर तू हसन ही तो मेरो रेक माही अली या आ बंदा जो अक्कल ही ना हो जमीन खराब ना करे कणक खा के महंगी है दीन दा वास्ता अकल ना ले सुनते पे हो मेरा आका दे आदम बिल्कुल दीन ठीक नूह दा ठीक इब्राहिम अय्यूब याकूब यूनस लूत खिजर यहया इदरीस जर्जीस मगर उन्हें दा दीन खत्म ही था उन्हें दे अंदर मेरी विला कह ना खाई तेरे नाने दे दीन दे अंदर मेरी विला आए तेरे नाने दे दीन कुबकाए ठीक एडू जा सिद्दीक हूँ मैं त्रीजा छोड़ देना तो चौथा सिद्दीक पढ़ता लिखा तू चुप करे नहीं या ले नहीं मैं पहाड़ पढ़िया तो चुप कर गए मैं कि तू सा पहाड़ दे तो मैं चोटी आला हाँ जी पहाड़ दे उत्ते होती है थोड़ा अब भाई अले सी मेरे नाल सुनते पे हो चौथा सिद्दीक है यूसुफ याकूब का पुत्र खाब रिठस नबी आदे बुनैया ला तक सुजरो या गला इखवते कब यकीदू लक कैदा इन शैतान लिल इंसान अदू मुबीन आ जमाना ही कुरान दा है या हदीस दा है अब अगले चंद ते पहुंच गए ना सारी कौम दी कमजोरी है जहां खजी को कमांड गति बता दीन है जी बुलंदी है पे मेरा बुजुर्ग आज को कर देखे था
ਅੱਲਾਹ ਦੇ ਨਬੀ ਆ ਕੇ ਖਾਬ ਨਾ ਦੱਸੀ, ਬਿਰਾਮ ਆ ਕੇ ਦੇਖਾਈ ਕੋ ਨਬੂਵਤ ਦੇਂਦੇ ਹੈ, ਗਿਣ ਗਾਇਨ ਝੂਠ ਮਾਰ ਕੇ ਬਾਹਰ ਗਾਇਨ, ਕਈ ਤਮਾਚਾ, ਕਈ ਥੱਪੜ, ਕਈ ਕੁਝ, ਉਹਨਾਂ ਕੇ ਕਤਲ, ਉਹਨਾਂ ਕੇ ਕਤਲ ਨਾ ਕਰੋ, ਈ ਖੂਹ ਵਿੱਚ ਸੱਟੋ ਸਕਿਨਾਨ ਦੇ ਚੁਨੇ ਚਾਹ ਕੇ ਸੱਚੇ ਅੱਲਾ ਫਰਮਾਏ, ਜਬਰੀਲ ਯਾਦ ਰੱਖੀ ਯੂਸਫ ਖੂਹ ਵਿੱਚ ਪਵੇਂ ਦੇ, ਤੇਰਵੀਂ ਸਿਲ ਟੱਪਿਆ ਤਾਕਤ ਖਸ ਕਿਨਸਾ ਵੰਜ ਬਚਾ, ਮੇਰੇ ਸਲਾਮ ਹੀ ਰੇ ਅਕੱਲਾ ਦੇ, ਮੇਰੀ ਤਾਕਤ ਤੇਰੇ ਨਾਲ ਏ, ਮੈਂ ਗੁੱਸਾਈ ਨਹੀਂ ਕੱਢੀ, ਇਮਾਨ ਨਾਲ ਘਰੋਂ ਟੁਰਿਆ ਤਾਂ ਭੱਜਦਾ ਭੱਜਦਾ ਮੈਂ ਸਿੱਧਾ ਆ ਗਿਆ, ਹੁਣ ਅੱਗਾ ਤੁਹਾਡੀ ਮਰਦੀ ਹੈ, ਤੁਸੀਂ ਸਾਇਆ ਕੱਢੋ, ਬੋਲੋ ਨਾ ਬੋਲੋ, ਖੁਦਾ ਰਾਜ਼ੀ ਸੀ ਵੀ ਉਹ ਜੇ ਬੰਦੇ ਆਦਨ ਅਸਾਂ ਜਬਰੀਲ ਤੋਂ ਮੈਂ ਕਾਇਲ ਤਾਈਂ ਸੁਣੀ ਵਧੇ ਹੈ, ਅਤੇ ਕਲਮਾ ਅੱਜੇ ਹੀ ਪੁੱਛੇ ਤੋਂ ਆਦਨ ਇਲਾ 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 ਮਾਲੇ ਕੇ ਜਾਓ ਬਿਦੀਨ, ਕਲਮਾ ਹੀ ਪਕਾਈ ਵਧੇ ਹੈ, ਸਭ ਤਗੜੇ ਵਧੇ ਹੈ ਬਾਦਸ਼ਾਹ ਹੈ, ਸੁਣਦੇ ਪਏ ਹੋ, ਯੂਸਫ ਖੂਹ ਵਿੱਚ ਜਬਰੀਲ ਆਏ, ਮੈਂ ਹੈਰਾਨ ਵੀ ਜਬਰੀਲ ਕੋ ਕਹਿੰਦੇ ਸੀ ਅਸੀਂ ਰਸਤਾ ਪੁੱਛਦੇ ਆਈ ਹੂੰ, ਮੇਰੀ ਸੋ ਲਿੰਗ ਲਾਹੋ ਇਵੇਂ ਫਿਰੋ, ਲੇਕਿਨ ਜਬਰੀਲ ਆਦੇ ਇੱਕ ਸਲਵਾਤ ਪੜ੍ਹੋ ਆਲੇ ਮੁਹੰਮਦ ਦੀ ਜ਼ਾਤ, ਸੁਣਦੇ ਪਏ ਹੋ, ਜਬਰੀਲ ਕਹਿੰਦੇ ਅੱਲਾ ਪੁੱਛੇ ਉਹ ਗਿਆ ਜੋ ਅਸੀਂ ਖੂਹ ਵਿੱਚ ਦਸ਼ਤ ਕਹਿ ਨਵੀਂ, ਮੈਂ ਕਿਹਾ ਵੰਜ ਪੱਕੂ ਪਕੜ, ਉਹ ਕਿ ਤੇਰੀ ਤਾਕਤ ਦੀ ਕਸਮ ਹੈ ਤੈਂ ਜਿਹੜੀ ਦਿੱਤੀ ਹੈ ਪੂਰੀ ਕਾਇਨਾਤ ਦੇ ਖੂਹ ਫਿਰ ਰਿਹਾ, ਆਖਰੀ ਕਿਨਾਨ ਦਾ ਰਹਿੰਦਾ ਤੇਰਵੀਂ ਸਲ ਤੇ ਸਿਲ ਤੇ ਜਲ ਕੇ ਆਖਿ ਮੱਲਾ ਦੇ, ਘਬਰਾ ਨਹੀਂ ਤੂੰ ਸਿੱਧੀ ਕੀ ਮੇਰੀ ਤਾਕਤ ਤੇਰੇ ਨਾਲ ਹੈ, ਸੁਣਦੇ ਪਏ ਹੋ, ਖੂਹ ਝੱਲਿਆ ਮਿਸਰ ਦੇ ਸੌਦਾਗਰ ਆਏ, ਉਹਨੇ ਕੂਏ ਚ ਬੋਕਾ ਪਾਤੇ, ਯੂਸਫ ਵਿੱਚ ਬਾਹਰੋਂ ਛਿੱਕੇ ਨੇ, ਯਾ ਬੁਸ਼ਰਾ ਹਾਜ਼ਾ ਗੁਲਾਮ, ਖੁਸ਼ਖਬਰੀ ਹੈ ਬੱਚਾ ਹੈ ਸੋਹਣਾ, ਜਿਹੜੇ ਬਾਹਰ ਕੱਢੇ ਨੇ, ਲੇਕਿਨ ਇਹਦੀ ਇੱਕ ਮੇਰਾ ਕਿਬਲਾ ਥੋੜ੍ਹੀ ਜਿਹੀ ਸ਼ਰ੍ਹਾ ਹੈ, ਯਾ ਯੂਸਫ ਦੀ ਮਾਂ ਮਰ ਗਈ ਆਈ ਰਹੀਲਾ, ਯਾਕੂਬ ਕਨੀਜ਼ ਖਰੀਦੀ ਉਹਦੇ ਪੁੱਤਰ ਦੇ ਨਾਂ ਬਸ਼ੀਰ, ਊਂ ਕੁ ਵੇਚ ਛੋੜਿਓ ਤੂੰ ਔਰਤ ਕੋ ਆਦੇ ਮੇਰੇ ਪੁੱਤਰ ਦੀ ਖਿਦਮਤ ਕਰ, ਉਹ ਔਰਤ ਤਲਾ ਅਤੇ ਕੱਪੜੇ ਵੀ ਧੋਂਦੀ ਆਈ ਰੋਂਦੀ ਬੈਠੀ ਹੈ, ਅਦੀ ਆਪਣਾ ਸੀਨੇ ਨਾਲ ਲਾਈ ਬੈਠੇ, ਮੈਦਾ ਵੇਚ ਛੋੜਿਆ ਸਲਾਹ ਕੇ ਰੋਈ ਨਹੀਂ ਘਬਰਾਈ ਨਹੀਂ, ਊਂ ਤੈਦਾ ਵਿੱਚ ਮੈਂ ਉਹਦਾ ਵਿੱਚ ਵੇ ਸਾਂ, ਜਲੇ ਤੈਕੂ ਮਿਲੇ ਸਾਂ ਪਹਿਲੇ ਤੈਕੂ ਮਿਲੇ ਸਾਂ ਪਿੱਛੇ ਊਂ ਕੁ ਮਿਲੇ ਸਾਂ, ਠੀਕ ਬਾਹਰੋਂ ਆਏ ਉਹਨੇ ਕਿ ਸਾਡਾ ਗੁਲਾਮ ਇਹ, ਉਹਨੇ ਕਿ ਨਹੀਂ ਨਹੀਂ ਅਸਾਂ ਵਿਚੇ ਸੂਨ ਹੈ ਕਿ ਗਿਨੋ, ਗਿਨ ਕੇ ਟੁਰ ਗਏ ਮਿਸਰ ਦੇ ਬਾਜ਼ਾਰ ਆਏ, ਹਰ ਕੋਈ ਖਰੀਦਣ ਆ ਗਏ, ਸੁਣਨ ਤਾਂ ਹਰ ਕੋਈ ਆਉਂਦੇ ਨਾ ਮੇਰੇ ਬਾਬਾ, ਸਮਝਣ ਸੋਚਣ ਦੀ ਗੱਲ ਹੁੰਦੀ ਹੈ, ਕਈ ਜਿਹੜਾ ਇਹ ਉਹ ਸੁਰ 'ਤੇ ਖੁਸ਼ ਥੀਂਦੇ, ਕਈ ਕੁਰਾਨ 'ਤੇ ਖੁਸ਼ ਥੀਂਦੇ, ਕਈ ਮਲੂਦ 'ਤੇ ਖੁਸ਼ ਥੀਂਦੇ, ਜਿਵੇਂ ਕਈ ਦਾ ਜ਼ਿਹਨ ਹੈ ਉਵੇਂ ਉਵੇਂ ਅੱਲਾ ਅੱਲਾ, ਉਹ ਅੰਧਾ ਗਿਆ ਇੱਕ ਹੋਟਲ 'ਤੇ ਬਾਜੀ ਗਿਨਣ, ਉਹ ਕਿ ਸ਼ੋਰਾ ਦੇਵੀ ਸ਼ੋਰਾ, ਉਹ ਕਿ ਹਾਫਿਜ਼ ਸਾਹਿਬ ਜੇ ਜਾ ਘਾਟਾ ਤੂੰ ਆਦੀ ਉਹ ਜਗ੍ਹਾ ਨਹੀਂ ਉਹ ਸਹੀ, ਅੱਲਾ ਰਾਜ਼ੀ ਹੋ ਵੀ ਯੂਸਫ ਕੋ ਬਾਜ਼ਾਰ ਘਿੰਨਾ ਹਰ ਕੋਈ ਖਰੀਦਾਣ, ਅਜ਼ੀਜ਼ ਮਿਸਰ ਕੋ ਬੀਵੀ ਆਦੀ ਵੰਜ ਘਿੰਨਾ ਪੁੱਤਰ ਕਾਹੇ ਨਹੀਂ ਬਣੇ, ਯੂਸਫ ਪਲੜੇ ਚੁਣੇ ਕੇ ਵਿਚੇ ਸੂੰ, ਕਿਆ ਪੈਸੇ ਉਹ ਕਿ ਪੈਸੇ ਨਹੀਂ ਹੀਰੇ ਜਵਾਹਿਰ ਮੋਤੀ ਸੋਨਾ ਖਜ਼ਾਨਾ ਮੁੱਕ ਗਏ, ਲੇਕਿਨ ਯੂਸਫ ਵਜ਼ਨੀਏ ਅਜ਼ੀਜ਼ ਮਿਸਰ ਆਦੇ ਮੈਂ ਕਿਆ ਕਰਾਂ ਖਜ਼ਾਨਾ ਤਾਂ ਮੁੱਕ ਗਏ, ਯੂਸਫ ਆਦੇ ਕਾਗਜ਼ ਕਲਮ ਦਾ ਵਾਦ ਘਿੰਨਾ ਲਿਖੀ ਅਜ ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ, ਇੱਕ ਪਲੜੇ ਚ ਬਿਸਮਿਲ੍ਲਾਹ ਦੂਜੇ ਚ ਯੂਸਫ ਵਜ਼ਨ ਹਮ ਬਰਾਬਰ, ਵਜ਼ਨ
ਯੂਸਫ ਦੇ ਕਿਆ ਦੇ ਅਸਾਂ ਜੱਡਾਂ ਹੀ ਵਿਕੰਦੇ ਹੈਂ, ਅੱਲਾਹ ਦੇ ਨਾਂ 'ਤੇ ਵਿਕੰਦੇ ਹੈਂ, ਦੁਨੀਆ ਜਹਾਨ ਦੇ ਮਾਲ 'ਤੇ ਨਹੀਂ ਵਿਕਾਂਦੇ। ਸੁਣਦੇ ਪਏ ਹੋ? ਕਈ ਕਈ ਬੰਦੇ ਉਹ ਸ਼ਰਮੀਲੇ ਹੁੰਦੇ, ਨਹੀਂ ਅਲਵੇਂਦੇ, ਬਾਕੀ ਠੀਕ ਹੈ, ਅੱਲਾਹ ਦੀ ਰਹਿਮਤ 'ਤੇ ਸੁਣਦੇ ਚੰਗਾ ਪਏ ਹੋ। ਹਾਂ ਹਾਂ, ਅਜ਼ੀਜ਼ ਮਿਸਰ ਘਿਣ ਗਏ ਘਰ ਅੱਜ ਪੱਲੇ ਕੁਰਾਨ ਦੇ ਵਲੰਮਾ ਬਲਗਾ ਸ਼ੁੱਧਾ ਹੁ ਵਸਵਾ ਤੈਨਾ ਉਹ ਹੁਕਮ ਇਲਮਾ। ਸੁਣਦੇ ਪਏ? ਆ ਤੈਨਾ ਉਹ ਹੁਕਮ ਜਿਹੜੇ ਭਰਪੂਰ ਜਵਾਨੀ ਕੋ ਪਹੁੰਚੇ, ਜ਼ੁਲੇਖਾ ਕੇ ਹੇਤ ਗੁਲਾਮ ਜੋ ਚਾਸਾਂ ਸੋ ਕਰੇ ਸੀ, ਯੂਸਫ ਹੀ ਲਈਆ ਇੱਕ ਨੂੰ ਜਾਤਰੀ ਜਾਠ ਮੇ ਕਮਰੇ ਕੇ ਫਸੈਰ ਕਿਆ ਕਰੇ ਨੀ, ਅਜੇ ਮੈਂ ਆਪਣੇ ਬੁੱਤ 'ਤੇ ਕੱਪੜਾ ਪਾਵਾਂ, ਜਿਹੜਾ ਸਾਡਾ ਖੁਦਾ ਏ, ਵਤ ਹਾਜਤ ਰਸੈਨੀਆਂ ਨਬੀਆ ਦੇ ਹਜਾ ਕਰ, ਤੂੰ ਆਪਣੇ ਬਣੇ ਤੂੰ ਡਰਦੀ, ਮੈਂ ਊਂ ਤੂੰ ਨਾ ਡਰਾਂ, ਜਰਾ ਮੇਰਾ ਰੱਬ ਏ ਮੇਰੇ ਆਬਾਦ ਰੱਬ ਏ। ਕੁਝ ਕਿਨਾਰੇ ਨਾਲ ਹੀ ਦੱਸਣਾ ਪੈਂਦਾ ਨਾ, ਮੇਰਾ ਮੋਹਤਰਮ ਏ ਸਟੇਜ ਏ ਤਾਂ ਸਰੀ ਸਹੀ ਦਿੰਦਾ ਏ ਅਤੇ ਪੱਕੀਦਾ ਏ, ਵਾ ਤੂੰ ਹਰ ਚੀਜ਼ ਖੋਲ੍ਹ ਪਾੜ ਕੇ ਤਾਂ ਨਹੀਂ ਹੁੰਦੀ ਨਾ ਸਹੀ, ਕੁਝ ਤੁਸੀਂ ਆਪ ਹੀ ਸਮਝਿਆ ਕਰੋ, ਤਕੜੇ ਥੀਆ ਕਰੋ, ਸਿਆਣੇ ਹੋ, ਬਾਲ ਤਾਂ ਕਹਿ ਨਹੀਂ ਵੇ ਬੈਠੇ। ਅੱਲਾ ਰਾਜ਼ੀ ਹੋ ਵੀ ਯੂਸਫ ਦੌੜ ਪਾਏ, ਦਰਵਾਜ਼ੇ ਅੱਠ ਬੰਦ ਹਨ, ਦਰਵਾਜ਼ੇ ਜਬਰੀਲ ਖੁੱਲ੍ਹਦਾ ਆਏ, ਜਿਹੜੇ ਅੱਠਵੇਂ 'ਤੇ ਆਏ, ਏਡੋ ਮੇਰਾ ਕਿਬਲਾ ਅਜ਼ੀਜ਼ ਮਿਸਰ ਹੀ ਆ ਗਏ, ਏਡੋ ਯੂਸਫ ਹੀ ਆ ਗਏ, ਪਿੱਛੋਂ ਜ਼ੁਲੇਖਾ ਹੀ ਹਾਂਪਦੀ ਆ ਗਈ ਏ, ਫੌਰਨ ਆ ਜ਼ੁਲੇਖਾ ਆ ਦੀ ਏ ਸਾਈਂ, ਬਿਸਮਿਲ੍ਲਾ ਬਿਸਮਿਲ੍ਲਾ। ਆ ਮੈਂ ਕਹਿ ਕੇ ਆਪਣਾ ਸਟੇਜਰ ਸਾਹਿਬ ਜੋ ਘੰਟਾ ਪਰਸੋ, ਮੈਂ ਕਿ ਘੰਟਾ ਟਰੈਕਟਰ ਹੀ ਨਹੀਂ ਵਾਦਾ, ਉਹ ਕਿ ਤੁਸੀਂ ਤਾਂ ਚੰਗੇ ਭਲੇ ਮੋਟੇ ਤਾਜ਼ੇ ਹੋ, ਮੈਂ ਕਿ ਪਰੋ ਕਿਸੇ ਮੋਟੀ ਤਾਜ਼ੀ ਮਿਲੇ ਨਾ ਸਹੀ। ਹਾਂ ਮੈਂ ਕੋਈ ਡਾਂ ਦੇ, ਮੈਂ ਸਿੱਖਦਾ ਨਹੀਂ ਵੀ ਵਧਾ, ਅਸਲ ਤਾਂ ਗੱਲ ਹੁੰਦੀ ਹੈ ਖਲੂਸ ਨੇ ਜੋ ਕਸ਼ਮ ਮਿਲ ਵਜੇ ਬਦੀਨ ਦਾਰੂ ਹੋਏ। ਹਾਂ ਅੱਲਾ ਰਾਜ਼ੀ ਹੋ ਵੀ ਮੇਰਾ ਮੋਹਤਰਮ, ਏਡੋ ਜ਼ੁਲੇਖਾ ਖੜੀਏ ਅਨ ਪਿੱਛੋਂ ਉਰੋ ਹਜ਼ੀਜ਼ ਮਿਸਰ ਆ ਗਏ, ਇੱਕ ਲਫ਼ਜ਼ ਆਖਣੇ ਮੈਂ ਅੱਜ ਦੇਖਦਾ ਰਹੇਗਾ ਤੁਸੀਂ ਕਿਤਨੇ ਤਾਈਂ ਅਕਲਮੰਦ ਹੋ। ਜਿਲੇ ਆਏ ਨਦੀ ਦੇ ਮਿਸਰ ਕੁਨੇ ਕੇ ਜ਼ੁਲੇਖਾ ਦੀ ਇੱਕ ਹਾਲਤ ਮਾ ਜਦਾ ਉਮਨ ਹਰਾਦਾ ਬਿਆਲੇ ਕਸੂਨ ਇਲਾਈ ਉਸ ਜਨਾ ਵਜ਼ਾਬ ਨਲੀਮ। ਹੈ ਗਰੀ ਜਰਾ ਤੇਰੀ ਆਇਲ ਦੇ ਬਾਰੇ ਬੁਰਾ ਸੋਚੇ, ਉਹਦੀ ਸਦਾ ਕੋੜੇ ਜਾਂ ਕੈਦ, ਅੱਲਾਹ ਦੇ ਨੇ ਔਰਤਾਂ ਦਾ ਮੱਕਰ ਕੁਰਾੜਾ ਏ, ਸ਼ੈਤਾਨ ਦਾ ਮੱਕਰ ਦਈ ਬਿਨ ਸ਼ੈਦਾਨ ਨਲਿਨ ਸਨ ਅਦੂਮ ਮੁਬੀਨ। ਆ ਗਿਰਗਿਰੀ ਮੈਂ ਕੋਈ ਨਾ ਆਉਂਦੀ ਏ, ਇਹਦੀ ਗੱਲ ਕਹੀ ਨਹੀਂ, ਲੇਕਿਨ ਮੈਂ ਕੁਰਾਨ ਜੋ ਸੁਣਦਾ ਪਿਆ, ਇਹੋ ਹੀ ਪਿਆਰਾ ਏ, ਰਹਿਮਤ ਬਰਸੀ, ਬਾਨੀਆਂ ਦੇ ਹੱਕ ਸਵਾਬ ਮਿਲ ਸੀ, ਮੈਂ ਜੋ ਉੱਥੋਂ ਟੋ ਰਿਹਾ ਕੁਛ, ਮੈਂ ਕੋਈ ਮੇਰੇ ਗੁਨਾਹ ਹੀ ਮਾਫ ਠੀਕ ਸੀ। ਯੂਸਫ ਦੋਰੇ ਕਿਆ ਦੀ ਦੇ ਮਿਸਰਾ ਦੇ ਅਫਸੋਸ, ਯੂਸਫ ਘਰ ਪਾਲਿਮ ਨਮਕ ਖਵਾਇਮ, ਮੇਰੀ ਅਸਮਤ ਚ ਹੱਥ ਪਾਈ, ਯੂਸਫ ਆਦੇ ਨਾ ਮੇਰੀ ਮਨ ਨਬੀ ਵੀ ਦੀ ਮਨ, ਤੂੰ ਕਾਫਿਰ ਈ ਕਾਫਿਰ ਕੋ ਕਿਆ ਪਤਾ ਏ ਨਬੀ ਕੌਣ ਹੋਦਾ। ਜਿਹੜਾ ਬੱਚਾ ਤੇਰੀ ਬੀਵੀ ਪਲੇ ਨੀ ਏ ਖਾਲਾ ਦਾ ਪੁੱਤ, ਹੂੰ ਕਨੇ ਪੁੱਛਦੇ ਹੈਂ, ਉਹਾਂ ਕਿ ਮਨ ਕਾਨਾ ਫਿਲ ਮਾਹ ਦੇ ਸਬੀਆ ਝੂਲੇ ਚ ਬੱਚਦੇ ਨਬੀਆ ਦੇ, ਮੈਂ ਆਖਾਂ ਉਹ ਬੋਲੇ ਨਹੀਂ ਮੈਂ ਸਦੀਕ ਨਬੀ ਨਹੀਂ। ਸੁਣਦੇ ਪਏ ਹੋ? ਘਿੰਨਾ ਯੂਸਫ ਅਯੋ ਹੱਥ ਸਬੀ ਕੌਮ, ਬੱਚਾ ਉੱਠੀ ਬੈਠ, ਹੁਣ ਮੁੱਲਾ ਦੇ ਮੈਂ ਨਬੀ ਰੰਗਾ ਕੋਈ ਕਹੀ ਨਾਲ ਤੂੰ ਬੁਲਵਾ ਦੇ, ਹੈ ਗਲਤ ਦਾਵੇ ਗਲਤ ਹੋਣੇ,
ਬੱਚਾ ਉੱਠੀ ਬੇਟੇ ਕਹਿੰਦਾ ਕਸੂਰ ਹੂੰ ਅਗੇਨ ਕਾਨ ਕਮੀਸ ਹੂ ਕੁਦਮ ਕੋ ਬੋਲੇਨ। ਇਹ ਕਮੀਜ਼ ਦਾ ਨਾਂ ਹੀ ਕਮੀਜ਼ ਅੱਲਾ ਪਹਿਲੇ ਰੱਖੇ ਉਹ ਪੁਰਾਣੇ ਜ਼ਮਾਨੇ ਤੋਂ। ਜੇ ਅਕਲ ਹੋਵੇ ਤਾਂ ਨਾ ਤਾਂ ਮੌਜਾ ਉਹ ਉਸਤਾਦ ਵੀ ਤਾਂ ਸ਼ਗਿਰਦ ਕੋ ਸਬਕ ਹੋ ਕੇ ਪਕਾ ਤੋਏ ਦੋਏ ਉਹ ਜੋ ਭੁੱਲਿਆ ਹੈ ਨੇ ਓਏ ਹੋਏ ਓਏ ਹੋਏ ਮੈਂ ਕਿਹਾ ਪਕਾਈ ਹੋਏ ਹੋਗੇ ਜੀ ਅਸੀਂ ਬਸ ਮੈਂ ਕਿਹਾ ਮੈਂ ਤੋਏ ਦੋਏ ਆਖੀ ਮੈਂ ਕਿਹਾ ਬਸ ਮਿਲਦੇ ਜੁਲਦੇ ਲਾਭਦਨ ਭਾਵੇਂ ਓਏ ਹੋਏ ਤੇ ਭਾਵੇਂ ਤੋਏ ਦੋਏ। ਇਹ ਜਿਹੜਾ ਇਹ ਚੋਲਾ ਅੱਗੋਂ ਯੂਸਫ ਦਾ ਫੱਟੇ ਕਸੂਰ ਯੂਸਫ ਦਾ ਉਹ ਸੱਚੀ ਪਿੱਛੋਂ ਫੱਟੇ ਜ਼ੁਲੈਖਾ ਦਾ ਕਸੂਰ। ਇਹ ਨਪੇਂਦੀ ਹਾਈ ਉਹ ਮਲਦਾ ਹਾਂ ਤੇਰੀ ਚੁੱਪ ਦੀ ਕਸਮ ਹੈ ਬੰਦੇ ਅੰਦਰ ਸੀ ਕੁਝ ਦੱਸੋ ਸਭ ਪੜ੍ਹੂ ਮੈਂ ਕਿ ਬਈ ਮੈਂ ਆਮਿਲ ਨਹੀਂ ਲੇਕਿਨ ਇਤਲਾ ਜ਼ਰੂਰ ਹੈ ਜਿਹੜਾ ਪਿਊਆ ਲੈ ਮੇਰੀ ਗੱਲ ਸੁਣ ਸੀ ਆਉਂਦੇ ਹੀ ਪਿਊਆ ਲੈਣ ਮਾਲ ਆਉਂਦੇ ਹੀ ਨਹੀਂ ਠਾਂਦੇ ਹੀ ਨਹੀਂ ਭਾਂਦੇ ਹੀ ਨਹੀਂ। ਯੂਸਫ ਤੋਂ ਰੇਕ ਕੇ ਅਜ਼ੀਜ਼ ਮਿਸਰਾ ਦੇ ਯੂਸਫ ਆਰਜ਼ਨ ਹਾਜ਼ਾ ਤੂੰ ਬਸ ਮੂੰਹ ਫੇਰ ਬੀਵੀ ਕੁਆ ਦੇ ਕਾਫਿਰ ਏ ਕਾਫਿਰ ਬੀਵੀ ਕਾਫਿਰ ਆਪ ਹੀ ਕਾਫਿਰ ਅਜ਼ੀਜ਼ ਮਿਸਰ ਔਰੋਂ ਦੀ ਬੀਵੀ ਜ਼ੁਲੈਖਾ ਕਾਫਿਰ ਫੌਰਨ ਬੀਵੀ ਕੁਆ ਦੇ ਵਸਤਕ ਫੇਰੀ ਲੈ ਜ਼ੰਬੇ ਕੈ ਨਾ ਕੇ ਕੁੰਤ ਮਿਨਲ ਖਾਤੇਨ ਖਤਾ ਵਾਰੀ ਤੂੰ ਇਸਤਗਫਾਰ ਕਰ। ਆਈਏ ਪਰਲੇ ਜੇ ਰਹਿਣ ਕੋਈ ਹਿੰਦੁਸਤਾਨ ਵਾਲੇ ਬੈਠਣ ਪਤਾ ਨਹੀਂ ਕਿਆ ਹੈ ਬਾਕੀ ਦਲ ਵੇਲੇ ਪਏ ਹਲੇ ਅਸੀਂ ਤਾਂ ਸਹੀ ਤੁਹਾਡਾ ਸੁਣ ਬੇਸ਼ੱਕ ਬੇਦਾਰ ਹੀ ਥੋੜੇ ਜਿਹੇ ਜ਼ਿਹਨ ਸਮਾਪਤ ਕਰਨ ਖੁਦਾ ਰਾਜ਼ੀ ਥੀ ਵੀ ਮੇਰਾ ਮੋਹਤਰਾਮ ਯੂਸਫ ਨੂੰ ਫੇਰ ਗਏ ਹੁਣ ਰੋਜ਼ ਆ ਦਿਨ ਮੀਆਂ ਕਿੱਥੇ ਪਿੱਟਣ ਕੁੱਟਣ ਕਿਉਂ ਪਿਟੇਂਦੇ ਹੋ ਕਿਉਂ ਰੋਂਦੇ ਹੋ ਕਿਉਂ ਚਾਕੂ ਮਰੇਂਦੇ ਹੋ ਜ਼ੁਲੈਖਾ ਕੋ ਔਰਤੇ ਮੇਨ ਹੈ ਤਿੰਨ ਗੁਲਾਮ ਤੇ ਫਰਿਫਤਾ ਤਾਈ ਇਹਦੀ ਜ਼ਾਤ ਦਾ ਹੀ ਪਤਾ ਕਾਈ ਨਹੀਂ ਉਹ ਆਦੀ ਬਹੁ ਅਮੀਰ ਔਰਤਾਂ ਸੱਜੇ ਨੇ ਇਸ ਨਾਲ ਬੈਠੇ ਸੇਬ ਮੰਗਾਏ ਨੇ ਸੁਨੇ ਕੁੜੀਤੇ ਨੇ ਸੁਨੇ ਕੋ ਆਦੀ ਛੁਰੀਆਂ ਹੀ ਜਾਓ ਯੂਸਫ ਮਿਹਰਬਾਨੀ ਕਰ ਜ਼ਰਾ ਇੱਕ ਲਹਜ਼ਾ ਬਹਿਰਾ ਔਰਤਾਂ ਜਾਂ ਕਿਆ ਪਿਆ ਕਰੇ ਨਨ ਵਕਤ ਨਾ ਇਹਦੀ ਹੁਨਾ ਵਕੁਲ ਨਾ ਅਜ਼ਲਿਲਾ ਇਮਾਦਾ ਬਸ਼ਰ ਇਨ ਹਾਜ਼ਾ ਇਲਾ ਮਲਕੁਨ ਕਰੀਮ ਜ਼ੁਲੈਖਾ ਦੀ ਇਹ ਮਲਕ ਮੁਕਰਬੇ ਫਰਿਸ਼ਤਾ ਹੈ ਜਾਂ ਬਸ਼ਰ ਹੈ ਉਹਨਾਂ ਕੇ ਮਲਕ ਹੱਥ ਕੱਪ ਬੈਠੇ ਹਨ ਵੇ ਚਬਲ ਦਾ ਪੁੱਤਰਾ ਜਿਹੜਾ ਕਾਫਰਾ ਯੂਸਫ ਦੇ ਦੀਦਾਰ ਚ ਸੇਬ ਕੱਟੇ ਨੇ ਹੱਥ ਕੱਟ ਬੈਨ ਉਹ ਤਾਂ ਕੁਰਾਨ ਬਣਵੇ ਦੇ ਜਰਾ ਮੁਹੰਮਦ ਦੀ ਪੁੱਤਰ ਦੀ ਮੁਹੱਬਤ ਜ਼ਰਬ ਮਾਰੇ ਉਹ ਬਿੱਦਤ ਕਿਉਂ ਬਣਵੇ ਦੇ ਟਾਈਮ ਦੱਸੀ ਮੈਨੂੰ ਅਜ਼ੀਜ਼ ਮਿਸਰ ਕੋ ਬੀਵੀ ਆਦੀ ਮੈਂ ਬਦਨਾਮ ਆਈ ਕੋ ਕੈਦ ਭੇਜ ਕੈਦ ਖਾਨੇ ਯੂਸਫ ਬਾਦਸ਼ਾਹ ਦੇ ਰੂ ਗੁਲਾਮ ਇੱਕ ਖਾਨ ਸਾਮਾ ਇੱਕ ਪੈਰਾ ਸ਼ੱਕ ਪਏ ਦੇ ਜ਼ਹਿਰ ਮਿਲੇਂਦੇ ਵੀ ਆਪਾਂ ਕਹਿੰਦੇ ਖਵੇਂਦੇ ਡੁਨਾਏ ਕੋ ਕੈਦ ਖਾਨੇ ਚ ਉਹਨੇ ਕੈਦ ਖਾਨੇ ਚ ਖਾਬ ਨਹੀਂ ਇੱਕ ਅੱਗੇ ਮੈਂ ਅੰਗੂਰ ਅਤੇ ਖਜੂਰ ਮੈਨੂੰ ਚਾਹੀਦਾ ਆਪਣੇ ਬਾਦਸ਼ਾਹ ਕੋ ਪਿਲੈਂਦਾ ਬੇ ਆਖੇ ਮੈਂ 26 ਰੋਟੀਆਂ ਦੀ ਸਰ ਦੇ ਅਤੇ ਪਰਿੰਦੇ ਪੇ ਖਾਂਦੇ ਨਬੀ ਕਨੇ ਆਏ ਮਿਹਰਬਾਨੀ ਕਰ ਖਾਬ ਦੀ ਤਾਬੀਰ ਦੇ ਨਬੀ ਅਦੀਆਂ ਸਾਹਿਬ ਸਜਨੇ ਅਰਬਾਬੂਮ ਮੁਤਫਰੇ ਕੂਨ ਖੈਰੋਨ ਅਮਿਲਾ ਹੁਲ ਵਾਹਿਦੁਲ ਕਹਾਰ ਉਹ ਮੇਰੇ ਕੈਦ ਦੇ ਸਾਥੀਓ ਅੱਲਾ ਢੇਰ ਚੰਗੇ ਨੀ ਇੱਕ ਨਾ ਕੇ ਇੱਕ ਨਬੀ ਆ ਦੇ ਖਾਣੇ ਆਵਣ ਤੂੰ ਪਹਿਲੇ ਤਾਬੀਰ ਗਿਨਾਏ ਮੈਂ ਸਿੱਧੀਕਾਂ ਸੁਣਦਾ ਪਏ
ਮੈਂ ਸਦੀਕ ਹਾਂ। ਔਰ ਤੂੰ ਇਸ ਬਾਕੀ ਤੁਹਾਨੂੰ ਢੇਰ ਸਦੀਕ ਬਣੇ ਵਧਣ, ਨਾ ਹੀ ਸਦੀਕ ਹੁੰਦੇ ਭਾਵੇਂ ਕੰਮ ਜੇ ਰਾਹੀ ਵਧੇ ਕਰਨ, ਨਾ ਤਾਂ ਅੱਛਾ ਹੈ ਨਾ ਤਾਂ ਬੁਲੰਦੀ ਵਾਲਾ ਹੈ। ਖੁਦਾ ਰਾਜ਼ੀ ਸੀ ਵੀ ਜਿਲੇ ਮੇਰੇ ਕਿਬਲਾ ਖਾਣੇ ਆਵਣ ਕਹਿੰਦੇ ਪਹਿਲੇ ਯੂਸੁਫਾ ਦੇ ਜੈ ਖਾਬ ਰਿਠੇ ਖਜੂਰ ਅਤੇ ਅੰਗੂਰ ਪੈਨੂੰ ਚਾਹੀਦਾ ਊਂ ਆਪਣੇ ਛੋਟਵੇ ਸੀ ਆਪਣੇ ਬਾਦਸ਼ਾਹ ਕੋਈ ਸ਼ਰਾਬ ਪਿਲੇ ਸੀ ਜਿਹੜਾ ਦੂਜਾ ਹਾਂ ਉਵੇਂ ਕਿ 26 ਰੋਟੀਆਂ ਦੀ ਸਰਦੇ ਅਤੇ ਪਰਿੰਦੇ ਪੇ ਖਾਂਦੇ ਨਬੀ ਆਦੇ ਤੂੰ ਸੂਲੀ ਚੜ੍ਹਸੇ ਅਤੇ ਰੱਬ ਭੇਜਾ ਪਰਿੰਦੇ ਖਾਸੇਨ ਉਹ ਆਦੇ ਪੀਏ ਤਾਂ ਸਭ ਤੇ ਜਾਨ ਮੈਂ ਤਾਂ ਮਜ਼ਾਕ ਕੀਤੀ ਐਮ ਨਬੀ ਆਦੇ ਓਨ ਜ਼ੋਰੀ ਮੈਡੋ ਡੇਕ ਤੂੰ ਆਦੀ ਮੈਂ ਮਜ਼ਾਕ ਕੀਤੀ ਐਮ ਕੈਦੀ ਡਿੱਠੀ ਯਾਦ ਰੱਖੀ ਥੀ ਸੀ ਉਵੇਂ ਜਿਵੇਂ ਮੈਂ ਆਖੇ ਮੈਂ ਸਦੀਕ ਨਬੀ ਆ ਮੈਂ ਕੋਈ ਇੱਕ ਬੰਦੇ ਆ ਗਿਆ ਇਹਨੇ ਮੀਆਂ ਤੁਸਾਂ ਯੂਸੁਫ ਕਹਿੰਦੇ ਸੋਹਣਾ ਆਇਲੀ ਮੈਂ ਕਿਹਾ ਚੱਬਾਲਾ ਯੂਸੁਫ ਜਿਹੜਾ ਸੋਹਣਾ ਉਦੋਂ ਤੇ ਤਾਂ ਫਰਿਫਤਾ ਆਦੀ ਅਤੇ ਮਿਸਰ ਦੀ ਬੀਵੀ ਥਈ ਆਈ ਅਲੀ ਤੋਂ ਕਿ ਨਹੀਂ ਡਿੱਠੀ ਰਸੂਲ ਆ ਦੇ ਵਜਹੁੱਲਾ ਏ ਕਹੀਂ ਦਾ ਪੀਰ ਹੈ ਕਾਇਨਾਤ ਚ ਮਾ ਕਾਨਾ ਵਮਾ ਯਕੂਨ ਹੋਇਲਾ ਯੋਮ ਅਲ ਕਿਆਮਤ ਤੱਕ ਰਸੂਲ ਕਹੀਂ ਦਾ ਆਖਿਆ ਹੋਏ ਬੇ ਸਾਹਬੀ 1,24,000 ਹਨ ਪਏ ਲੇਕਿਨ ਅਲੀ ਜੋ ਦੇ ਦੇ ਘਰ ਬੈਠੇ ਇੱਕ ਅਜਵਾਜ ਆਦੀ ਅਲੀ ਆਏ ਮੇਰੇ ਮੂੰਹ ਫੇਰੇ ਸਲੀ ਜੋ ਰਿੱਠੇ ਮੈਂ ਕਿ ਮੈਂ ਹੀ ਤੇਰੀ ਹੁਸੈਨ ਬੀਵੀ ਹਾਂ ਪਰ ਮੈਂ ਇਹਨੇ ਚੁੱਪ ਰਾਇਆ ਨਜ਼ਰੋ ਇਲਾ ਵਜੇ ਅਲੀ ਅਨੀ ਬਾਦਾ ਮੈਂ ਕੋ ਅਲੀ ਦਾ ਚਿਹਰਾ ਤੱਕ ਜਿਹਦਾ ਪੀਰ ਯੋਜਿਆ ਸੋਹਣਾ ਹੋਵੇ ਤੇ ਮੁਰੀਦ ਦੇ ਅਮਲ ਘੱਟ ਖਰਾਬ ਹੋਵੇ ਜਿਵੇਂ ਤੇ ਕੋਈ ਨੇਕ ਇਮਾਮ ਦੀ ਲੋੜ ਹੈ ਇਵੇਂ ਅਲੀ ਕੋਈ ਨੇਕ ਗੁਲਾਮ ਦੀ ਲੋੜ ਹੈ ਜਿਵੇਂ ਤੇ ਕੋਈ ਬਦਮਾਸ਼ ਇਮਾਮ ਨਹੀਂ ਪੁੱਜਦਾ ਇਵੇਂ ਅਲੀ ਕੋਈ ਬਦਮਾਸ਼ ਗੁਲਾਮ ਨਹੀਂ ਪੁੱਜਦਾ ਅਲੀ ਗੈਰਤਮੰਦ ਦਾ ਪੀਰ ਹੈ ਅਲੀ ਦੱਲੇ ਦਾ ਪੀਰ ਨਹੀਂ ਸੁਣਦਾ ਭਾਈ ਅਲੀ ਨਾਲ ਪਿਆਰ ਕਰ ਅਲੀ ਦੇ ਕਿਰਦਾਰ 'ਤੇ ਹੀ ਅਮਲ ਕਰ 14ਵੀਂ ਮੁੱਕ ਗਈ ਹੈ 15ਵੀਂ ਸ਼ੁਰੂ ਹੋਏ ਅਸਾਂ ਜਾਂ ਗੁਲੇਂਦੇ ਵਧੂੰ ਕਈ ਅਲੀ ਕੁੱਥੋਂ ਲੈਂਦੇ ਵਧਣ ਕੋਈ ਆਦਨੀ ਤਲਾਕ ਹੋ ਕੋਈ ਆਦਨੀ ਤਲਾਕ ਹੋ ਆਖਣਾ ਨਹੀਂ ਸੋਚਣਾ ਨਹੀਂ ਅਲੀ ਕੋ ਮੰਨਣੇ ਬਸ ਇਮਾਮ ਏ ਹੀ ਕਹਿੰਦੇ ਜੰਨਤ ਏ ਇਹਦੇ ਪੁੱਤਰ ਸਰਦਾਰ ਹੈ ਜਿਹੜੇ ਅੱਲਾ ਫੈਸਲਾ ਕਰ ਦਿੱਤੇ ਤੇਰੇ ਜ਼ਿਹਨ ਦੀ ਕਿਹੜੀ ਅਫਤਰਾ ਹੈ ਜੋ ਤੂੰ ਮੈਂ ਵਧੇ ਫੈਸਲਾ ਕਰੂੰ ਸੁਣਦੇ ਪਏ ਹੋ ਅਲੀ ਇਮਾਮ ਹੋਵੀ ਘਰ ਵਸੀ ਹੋਵੀ ਬੀਵੀ ਫਰਮਾ ਬਰਦਾਰ ਹੋਵੀ ਔਲਾਦ ਤਾਬੇਦਾਰ ਹੋਵੀ ਵਤ ਮੰਗਦਾ ਕਿਆ ਹੀ ਕਈ ਚੁੱਪ ਕਰ ਗਏ ਮੇਰੇ ਖਿਆਲ ਵਿੱਚ ਕੋਈ ਰੁੱਠੇ ਵਧਣ ਘਰ ਤੰਗ ਹੋਵੀ ਬੀਵੀ ਨਾਲ ਜੰਗ ਹੋਵੀ ਔਲਾਦ ਨਾ ਫਰਮਾਨ ਹੋਵੀ ਅਲੀ ਨਾਲ ਦੁਸ਼ਮਣੀ ਹੋਵੀ ਇਹ ਤੇਰੇ ਜੰਮਣ ਦਾ ਫਾਇਦਾ ਕੋਈ ਨਹੀਂ ਜੰਮਦਾ ਹੀ ਨਾ ਜੰਮੇ ਹਾਂ ਅਲੀ ਮਾਮੇ ਅਲੀ ਦਾ ਪੁੱਛਣੀ ਤਾਂ ਕਈ ਮੌਲਵੀ ਢੇਰ ਪੈਸੇ ਵਾਲੇ ਜ਼ਾਕਿਰ ਕਨੇ ਨਾ ਪੁੱਛੀ ਕਈ ਖਤੀਬ ਅਦੀਬ ਕਨੇ ਨਾ ਪੁੱਛ ਅਲੀ ਦਾ ਪੁੱਛਣੀ ਤਾਂ ਅੱਲਾ ਦੇ ਕੁਰਾਨ ਤੂੰ ਪੁੱਛ ਸੂਰਾ ਅਰ ਰਹਿਮਾਨ ਤੂੰ ਪੁੱਛ ਮਾਰਾ ਜਲ ਬਹਰਾਇਨ ਯਲ ਤੱਕ ਜਾਨ ਤੂੰ ਪੁੱਛ ਅਬੂ ਜ਼ਰ ਸਲਮਾਨ ਤੂੰ ਪੁੱਛ ਅਜਈ ਸਮਝ ਨਾ ਆਵੀ ਸਾਹਬਾ ਕਿਰਾਮ ਤੂੰ ਪੁੱਛ ਜੇ ਅਜਈ ਸਮਝ ਨਾ ਆਵੀ ਜਬਰੀਲ ਦੇ ਪਰ ਤੂੰ ਪੁੱਛ ਖੈਬਰ ਦੇ ਦਰ ਤੂੰ ਪੁੱਛ ਤੇ ਮਰਹਬ ਦੇ ਸਰ ਤੂੰ ਪੁੱਛ ਸਰੀ ਕੌਣੇ ਸੁਣਦੇ ਪਏ ਹੋ ਖੁਦਾ ਖੁਸ਼ ਰੱਖੇ ਬਾਨੀਆਂ ਦਾ ਅੱਲਾਹ ਨੀਅਤ ਦਾ ਮੁਆਵਜ਼ਾ ਅੱਛਾ ਦੇਵੇ ਇਤਲਾਹ ਦਾ ਮੈਂ ਜਿਤਨਾ ਹੀ ਮਸਾਇਬ ਫਜ਼ਾਇਲ ਪੜ੍ਹਾਂ ਮਗਰ ਰਸੂਲ ਦੀ ਧੀਆਂ ਦੀ ਹੈ ਜੇ ਤੱਕ ਮੇਰੇ ਧੀਆਂ ਦੀ ਗੁਰਬਤ ਕਈ ਦਿਨ ਮੈਂ ਕਿਉਂ ਰੋਵਾਂ ਮੈਂ ਸੋਹਣਾ ਤੂੰ ਸੋਹਣਾ ਹੀ ਸਜਾਦ ਸੋਹਣਾ ਲੰਬੀ ਬਹਿਸ ਨਹੀਂ ਮੇਰੇ ਤੋਂ ਅਫਜ਼ਲ ਬੇਬੀ ਮੌਜੂਦ ਪੜ੍ਹਨ ਵਾਲੇ ਹੋ ਸਨ ਲੇਕਿਨ ਇਤਲਾ ਆਦਾਂ
ਕੁਝ ਸੋਚਾ ਕਰ। ਤੂੰ ਸੁਣ ਕੇ ਇਤਲਾ ਰੋਂਦੀ ਕਈ ਚੁੱਪ ਕਰ ਵੈਂਦਨ। ਮੈਦਾਨ ਏ ਮਾਸ਼ਰ ਵਿੱਚ ਬੜੇ ਹਦੀਸ ਦੇ ਲਫ਼ਜ਼ ਨੇ ਨਜੀਬ ਜੈਨ, ਮੈਦਾਨ ਏ ਮਾਸ਼ਰ ਵਿੱਚ ਅੱਲਾਹ ਰਸੂਲ ਦੇ ਜ਼ਰੀਏ ਅਲੀ ਕੋ ਚਾਬੀਆਂ ਦੇ ਸੀ। ਹਾਂ, ਜੰਨਤ ਦੀਆਂ ਚਾਬੀਆਂ ਹਨ, ਜੇ ਕੋ ਦਿਲ ਆਖੀ ਜੰਨਤ, ਜੇ ਕੋ ਦਿਲ ਆਖੀ ਜਹੰਨਮ। ਅੱਲਾਹ ਦੀ ਕਸਮ ਏ ਅਲੀ ਦੀ ਆਹ ਨਿਕਲ ਰਹੀ ਸੀ। ਅੱਲਾਹ ਆਖੀ ਰਸੂਲ ਹੀ ਕਹਿੰਦੇ ਪੁੱਛਾਂ, ਜਿਹੜੀ ਮੈਂ ਕਹਿੰਦੇ ਨਿਮਤ ਆਈ ਮੈਂ ਤਾਂ ਅਤਾ ਕਰ ਦਿੱਤੀ ਏ, ਹੁਣ ਕਿਉਂ ਅਲੀ ਰੋਂਦੇ? ਰਸੂਲ ਅਕਸੀ ਅਲੀ ਕਿਉਂ ਰੋਂਦੀ? ਅਕਸੀ ਮੈਂ ਗਰੀਬ ਹਾਂ। ਉਹ ਦੇਖੀ ਪਿੱਛੇ ਸੁਣੀ ਰੋਵੀ, ਪਿੱਛੇ ਤੇਰੀ ਮਰਜ਼ੀ ਹੈ, ਨਾ ਰੋਵੇ ਨਾ ਰੋਵੀ। ਅਲੀ ਤੂੰ ਕਿਵੇਂ ਗਰੀਬ ਹੀ? ਅਕਸੀ ਆਪਣੇ ਅੱਲਾਹ ਕੋ ਆਖੋ, ਇਹ ਮੈਦਾਨ ਏ ਮਾਸ਼ਰ ਵਿੱਚ 120,000 ਸਫ ਖੜੀ ਏ, ਇਹਦੇ 'ਚ ਗਰੀਬ ਅਮੀਰ ਮੌਜੂਦ ਹਨ। ਅੱਲਾਹ ਦੇਖੇ ਕਹੀਂ ਦਾ ਕਫਨ ਕਾਹੀ ਨਹੀਂ। ਮੈਂ ਇਹਦਾ ਗਰੀਬ ਹਾਂ, ਔਰ ਦੇਖ ਮੇਰਾ ਪੁੱਤਰ ਆਉਂਦਾ ਪਏ ਜਿਹਦਾ ਕਫਨ ਹੀ ਕਾਹੀ ਨਹੀਂ। ਇੰਝ ਨਾ ਖੁੱਲ੍ਹੇ ਰੰਗ 'ਚ ਰੋਈ, ਸ਼ਰਮ ਸ਼ਰਮਾ ਨਹੀਂ। ਹਾਂ ਹਾਂ, ਸ਼ਰਮ ਵਾਲੀ ਗੱਲ ਨਹੀਂ ਮੇਰੇ ਆਕਾ ਏ ਸਾਦਿਕ। ਤੂੰ ਕਈ ਪੁੱਛਾ ਔਰਤ ਜ਼ੋਰ ਦਾ ਕੁਰਾਨ ਪੜ੍ਹ ਸਕਦੀ? ਹਜ਼ਰਤ ਫਰਮਾਏ ਨਹੀਂ। ਹੁਸੈਨ ਦੀ ਮੁਹੱਬਤ ਜ਼ੋਰ ਦਾ ਰੋ ਸਕਦੀ ਏ? ਫਰਮਾਏ ਨੇ ਹਾਂ। ਉਹ ਕਹੀਂ ਕਿਉਂ ਆਕਾ? ਹਜ਼ਰਤ ਫਰਮਾਏ ਜੇ ਲਈ ਉਹ ਰੋ ਸੀ ਅਕਸੀ ਕੋਈ ਔਰ ਬਾਹਰ ਵਾਲੇ ਅਕਸਨ ਕੋਈ ਮਜ਼ਲੂਮ ਮਰ ਗਏ, ਇਹ ਫਰਿਆਦ ਵੀ ਕਰੇਗੀ ਏ ਇੰਡੀਆ ਹੈ ਕੋਈ ਜ਼ੁਲਮ ਥਾਏ। ਤੁਸਾਂ ਮੁਖਾਤਬ ਥਿਓ, ਇਹ ਬੰਦੇ ਚੁੱਪੇ ਨੇ। ਢੇਰ ਸਾਰੀ ਮੌਲਾ ਦੀ ਜ਼ਿੰਦਗੀ ਗੁਜ਼ਰ ਗਈ ਹੈ, ਡਿਊਟੀ ਹੈ ਹਰ ਸ਼ੈ ਜਾਣਦਾ। ਜਿਹੜੇ ਸ਼ਬੀਰ ਪਹੁੰਚ ਸੀ ਅਲੀ ਕਨੇ ਵੱਧ ਆਹ ਨਿਕਲ ਸੀ। ਅਲੀ ਅਕਸੀ ਬੁਨੱਈਆ ਮਾਦਾ ਤਬਕੀ, ਮੈਂ ਤਾਂ ਤੇਰੇ ਕਿਤੇ ਰੁੰਨਾ, ਤੂੰ ਕਿਉਂ ਰੋਂਦੀ? ਅਕਸੀ ਬਾਬਾ ਮੈਂ ਬਹੁ ਗਰੀਬ ਹਾਂ। ਲਫ਼ਜ਼ ਤਾਂ ਦਰਦ ਵਾਲਾ ਹੈ, ਜੇਕਰ ਕਈ ਗੈਰਤਮੰਦ ਦੇ ਦਿਲ 'ਤੇ ਅਸਰ ਕਰ ਗਿਆ ਤਾਂ। ਹੁਸੈਨ ਤੂੰ ਗਰੀਬ ਹੀ, ਹਾਂ ਆਪਣੇ ਅੱਲਾਹ ਕੋ ਆਖ, ਇਤਨਾ ਮਿਹਰਬਾਨੀ ਕਰੇ ਮੈਦਾਨ ਏ ਮਾਸ਼ਰ 'ਚ ਦੇਖੇ, ਇਹ ਹਰ ਕੋਈ ਆਇਆ ਖੜੇ, ਧੀਆਂ ਨੋਹਾਂ ਪੁੱਤਰ ਭਰਾ, ਕਹੀਂ ਦਾ ਪੁੱਤਰ ਜਾਂ ਧੀ ਇਵੇਂ ਆਈਏ ਜਿਵੇਂ ਮੈਰੀ ਰੱਸੀਆਂ ਪਾ ਕੇ ਆਈ ਖੜੀਏ। ਉਹਨੇ ਦੇਖ ਤਾਂ ਸਹੀ, ਤਮਾਚੇ ਹੀ ਮਾਰੇ ਨੇ, ਰੱਸੀਆਂ ਹੀ ਪਾਏ ਨੇ, ਬਾਜ਼ਾਰ ਹੀ ਗਈ ਏ। ਅੱਲਾ ਰਾਜ਼ੀ ਹੋਵੀ, ਸੁੱਚੇ ਨਾ ਬੈਠਾ ਹੋ, ਕਿਆ ਲਫ਼ਜ਼ਾ ਖਾਂ। ਮੈਦਾਨ 'ਚ 119 ਜਾਂ ਲਾਸ਼ਾਂ ਚਾਏ ਨੇ, ਕਿਤਨੀ 19 ਦੀਆਂ ਨਾ ਤੁਸੀਂ ਸੁਣਦੇ ਹੋ ਨਾ ਸਭ ਪਕਾਏ, ਜਿਹੜੇ ਜ਼ਹਿਰੀ ਜ਼ਹਿਰੀ ਸੁਣੀ ਵਧੇ ਹੈ ਪਕਾਈ ਵਧੇ ਹੈ। 20ਵਾਂ ਆਪ ਆ, 4 ਹੋ ਕੇ ਗੁਰਬਤ ਦੇ ਦਿੱਤੇ ਨਸ, ਮੈਂ ਗਰੀਬ ਹਾਂ। ਦੂਜਾ ਹੋ ਕਰ ਦਿੱਤੇ ਮੈਂ ਮੁਸਾਫਿਰ ਹਾਂ। ਤੀਜਾ ਹੋ ਕਰ ਦਿੱਤੇ ਮੈਂ ਪੁੱਤਰੇ ਮੋਇਆ। ਚੌਥਾ ਹੋ ਕਰ ਦਿੱਤਸ ਇਤਨੀ ਹਯਾ ਕਰੋ, ਮੈਂ ਕੋ ਮਾਰੋ ਮੇਰੀ ਭੇਣੀ ਮਦੀਨੇ ਪਹੁੰਚਾ ਦਿਓ। ਉਹ ਬੱਚਾ ਬੰਦ ਕਰੋ, ਏ ਬੰਦ ਕਰ, ਇਹ ਲਫ਼ਜ਼ਾਂ ਦੀਆਂ ਭੇਣ ਸੁਣੀਆਂ ਨੇ। ਤੂੰ ਤਾਂ ਚੁੱਪ ਕਰ ਗਈ, ਰੋ ਗਈ, ਸਹੀ ਕੱਟ ਗਈ। ਕੁਰਾਨ ਦੀ ਕਸਮ ਏ 3 ਦਫ਼ਾ ਉੱਠੀਏ ਤੇ ਬੈਠੀਏ, ਤੇਰੇ ਢੇਰ ਰੋਮਣ ਵਾਸਤੇ ਨਹੀਂ। ਮੈਂ ਕੋ ਮੌਲਾ ਦਾ ਜ਼ਿਕਰ ਕਰੇ ਜੇ ਮਿਲਵੇ ਦੇ ਕੁਝ, ਤੂੰ ਹੀ ਸੁਣ ਗਿੰਦੀ। ਮੈਂ ਕਹਿੰਦੇ ਅਫਜ਼ਲ ਪੜ੍ਹਨ ਵਾਲੇ ਮੌਜੂਦ ਹਨ, ਮੇਰਾ ਅੱਲਾ ਗਵਾਹ ਹੈ, ਮੈਂ ਸਟੇ ਜੇ ਹੁਸੈਨ ਤੇ ਹਾਂ। 2 ਦਫ਼ਾ ਉੱਠੀਏ ਬੈਠੀ, ਅਦੀ ਅੰਮਾ ਵਜਾ ਆਖੇ ਸਾਂ ਗਰੀਬ ਤੇ ਨਾ ਸਦਾ, ਮੈਂ ਤੇ ਸ਼ਾਮ ਹੀ ਵੰਜਣੇ। ਓ ਮਾਈ ਗੋਡ,
ਫਿਜ਼ਾ ਦੀਏ ਮੈਂ ਟੁਰ ਪਈ ਹਾਂ, ਤਾਜ਼ੀਮਾਂ ਨੂੰ ਉੱਠਸਾਂ, ਮੈਂ ਥੋੜ੍ਹੀ ਜਿਹੀ ਤਸ਼ਰੀਹ ਕਰ ਗਿੰਨਾ। ਫਿਜ਼ਾ ਦੀਏ ਜਿਹੜੇ ਮੈਂ ਪਹੁੰਚਿਆ, ਵੋਲੇ ਤਲਵਾਰ ਦੀ ਚੁੰਝ ਜ਼ਮੀਨ ਡਬੋ ਕੇ ਆਧਾ ਖੜਿਆ, ਇਹਨਾ ਬਨਾਈ ਮੇਰੇ ਪੁੱਤਰ ਕਿਹੜੇ ਗਏ। ਤੂੰ ਰੋਂਦੀ ਸ਼ਬੀਰ ਕਹਿਣਾ ਰੋਂਦਾ ਹੋ ਸੀ, ਵਦਾਏ ਦੇਖ ਕੇ ਆਦੇ ਆਏ ਨਾ ਅਖਵਾਨੀ ਭਿਰਾ ਕੇ ਦੇ ਗਏ। ਜਿਵੇਂ ਬੰਦਾ ਕੋਈ ਘੰਟੇ ਡੂਏ ਚ ਲੁੱਟੀ ਵੰਜੇ ਹਰਾਮ ਤਰ੍ਹਾਂ। ਤ੍ਰੀਜਾ ਲਫ਼ਜ਼ ਆਦੇ ਆਏ ਨਾ ਆਏ ਨਾ ਸਹਾਬੀ ਮੇਰੇ ਅਸਹਾਬ ਕਿਨ ਗਏ। ਜਲੇ ਫਿਜ਼ਾ ਗੁਰੀ ਟੇ ਸਾਦੇ ਉਮਾ ਮੇਰੇ ਜੀ ਦੇ ਬਾਹਰ ਆ ਗਈ। ਫਿਜ਼ਾ ਦੀ ਆਪੇ ਨਿਮੀ ਆਈ ਅਕੀਲਤੁਲ ਕੁਰੈਸ਼ਾ ਕੇ ਵੰਜ ਮੁਜਾਹਿਦ ਅਕਰਮ ਕੋ ਆਗ ਭੇਣ ਆਦੀਏ ਮੈਡੋ ਆ ਆਦੇ ਜੋਲ ਮੈਂ ਆਂਦਾ ਤਲਵਾਰ ਮਿਆਨ ਚ ਪਾਤੀ ਉਸ ਅੱਲਾ ਘਿਨ ਮੰਜੀ ਕੋਲ ਹੋਏ। ਇਵੇਂ ਟੁਰਦਾ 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 ਅਕਬਰ ਦੇ ਨਾਲੋਂ ਗੁਜ਼ਰੇ, ਮੈਂ ਦਰਸ ਪੜ੍ਹਦਾ ਮੇਕ ਜ਼ਾਕਿਰ ਹੁੰਦਾ ਬੜਾ ਅੱਛਾ ਲੱਗਦਾ, ਮੈਂ ਕੋ ਆਦਾ ਇਹੋ ਜੁਮਲਾ ਆਖੀ ਮੇ ਕੋ ਸਵਾਬ ਥੀ ਸੀ। ਜਲੇ ਅਕਬਰ ਦੇ ਲਾਸ਼ੇ ਦੇ ਕਰੀਬ ਆਈ, ਮੈਂ ਅਕਬਰ ਅਲੀ ਬਰਛੀ ਤੋਂ ਹੱਥ ਚਾ ਕੇ ਚੁੰਮ ਕੇ ਆਦੇ ਤਾਂ ਸੱਜਿਆ ਹਾਂ ਮੈਂ ਤਾਂ ਆਇਆ ਹਾਂ ਹੁਣ ਤੇਰੀ ਫੁੱਫੀ ਸਰੇ ਨੀ ਏ, ਮੈਂ ਟੁਰ ਨਹੀਂ ਮੀ ਸਕਦਾ, ਮੈਂ ਡਾਢਾ ਕਮਜ਼ੋਰ ਹਾਂ। ਰੁਨੇ ਟੁਰ ਪਏ, ਸੁਣਦਾ ਭਾਈ ਰੁਨੇ ਟੁਰ ਪਏ। ਜਲੇ ਟੁਰਿਆ ਏ ਭਾਈ ਕੋਈ ਜੋੜ ਭਾਈ ਕਿਹਦੇ ਗਏ ਕੋਈ ਇਹ ਬਸ ਟੁਰ ਪਏ। ਹੁਣ ਕਿਹੜੇ ਰੰਗ ਨਾਲ ਲੁਕਾਵਾਂ ਤੇ ਕਿਹੜੇ ਮੂੰਹ ਨਾਲ ਪੜ੍ਹਾਂ, ਅਜਾ ਖੇਮੇ ਤੋਂ ਕੁਝ ਦੂਰ ਆ ਜਾਂ ਹੁਣ ਵੀ ਤੇ ਅੱਲਾ ਲਾਨਤ ਕਰੇ ਤਰਾਏ ਫੱਲਾ ਤੀਰ ਮਾਰਿਆ ਪੇਸ਼ਾਨੀਏ ਚ ਲੱਗੇ ਬਾਏ ਥਾਏ ਰੋ ਕੇ ਆਦੇ ਕਸੂਰ ਕਾਇਨਾ ਹਾ ਆਂਦਾ ਤਾਂ ਤੈਡੋ ਪਿਆ ਹਮ ਅੰਧੇਰਾ ਏ ਨਹੀਂ ਖੜ ਗਏ ਬੇਨਾ ਦੀ ਆਈ ਲਈ ਆ ਅੰਧੇਰਾ ਦੇ ਕਿਵੇਂ ਆਵਾਂ ਮਰ ਵੇਸਨ ਪਰਦਾਦਾਰ ਮੇਰੀ ਹਾਲਤ ਗਏ ਪੱਗ ਦੇ ਪੇਚ ਖੁੱਲ ਕੇ ਗੱਲ ਚਿੰਨ ਪੇਸ਼ਾਨੀ ਫੱਟੀ ਹੋਈਏ ਅਗਲੇ ਦੰਦਾਨ ਸ਼ਹੀਦਨ ਡਾੜੀ ਖੂਨ ਨਾਲ ਖਿਦਾਬ ਇਸ ਵਾਰ ਰੋਤ ਭਾਵੇਂ ਮੈਡੋ ਬੈਠਾ ਦੇਖ ਮੈਂ ਕੋ ਕੁਰਾਨ ਦੀ ਕਸਮ ਹੈ ਡਾੜੀ ਚੋ ਇਵੇਂ ਖੂਨ ਬਰਸਤਾ ਹਾ ਜਿਵੇਂ ਅਸਮਾਨ ਤੋਂ ਮੂਸਲਾ ਧਾਰ ਬਾਰ ਤੇਰੀ ਆਪਣੀ ਮਰਜ਼ੀ ਹੈ ਜੀ ਰਮ ਚ ਰੋਵਣ ਦਾ ਕਾਇਲ ਹੋਵੇ ਰੋ ਭੇਣ ਸੱਜੇ ਅੰਦਰ ਆ ਜਲੇ ਅੰਦਰ ਆਏ 120 ਮਸਤੂਰ ਹਾਲਾ ਪਾਏ ਜਨਾਬ ਹਮੀਦਾ ਜਨਾਬ ਮੁਸਲਿਮ ਦੀ ਧੀ ਏ ਭਾਂਜੀ ਅਸ ਇਹ ਜੋ ਡਿੱਠੇ ਨਾ ਚਾ ਜਰਾ ਮਾਮੇ ਦੇ ਹੱਥ ਤੇ ਖੂਨ ਏ ਇਵੇਂ ਭੱਜ ਕੇ ਆਈਏ ਹੱਥ ਚੁੰਮ ਕੇ ਆਦੀਏ ਮਾਮਾ ਇੱਥਾਂ ਕਾਇਮ ਮਾਰਿਆ ਹੀ ਆਦੇ ਕਹਿੰਦਾ ਕਹਿੰਦਾ ਦੱਸਾਂ ਲਰਾਜ਼ੀਆਂ ਪਰਦੇਸੀਆਂ ਮੁਸਾਫਰਾਂ ਇੰਜ ਨਹੀਂ ਮੈਂ ਕਬਰੇ ਚ ਨਹੀਂ ਮੋਮਨੇ ਚ ਪਿਆ ਪੜਦਾ ਭੇਣ ਚਾਦਰ ਤੇ ਬਿਲਾਏ ਸਖੀ ਇੰਦੀ ਬਾਏ ਬੈਠਾ ਏ ਭੇਣ ਦੀ ਕਿਆ ਮੰਗਦੀ ਅਦੇ ਤੀਨੀ ਬਿਸਾਉ ਬਿਲ ਲਤੀਕ ਪੁਰਾਣੀ ਪੋਸ਼ਾਕ ਭੇਣ ਦੀ ਪੁਰਾਣੀ ਕਿਉਂ ਅਦੇ ਬਸ ਨਮਾਜ਼ ਪੜ੍ਹਨੀ ਏ ਮੈਂ ਵੰਜਣਾ ਏ ਮੇਰਾ ਅੱਲਾ ਜਾਣਦੇ ਅਜੀਬ ਜਿਹਾ ਲਫ਼ਜ਼ ਹਨ ਮੈਂ ਅਗਲੇ ਦੀ ਹਾਰ ਡਿੱਠ ਜਨਾਬ ਫਿਜ਼ਾ ਦੀ ਆਲੀ ਅੰਦਰ ਗਈ ਹੈ ਲਿਬਾਸ ਚਾਵਣ ਮੈਂ ਕੋਈ ਇਤਨੀ ਰੋਵਣ ਆਏ ਜੋ ਜਨਾਬ ਜ਼ੈਨਬ ਪੁੱਛਦੀ ਹੈ ਮਾ ਇਤਨਾ ਕਤਲ ਥਾਇਨ ਤੂੰ ਕੋ ਨਹੀਂ ਨਾ ਰੁਨੀ ਹੁਣ ਕਿਉਂ ਪਈ ਰੋਂਦੀ ਆਈ ਆਦੀ ਆਈ ਵਸਤੇ ਰੋਂਦੀ ਆ ਜਦੋਂ ਤੇਰੀ ਮਾਂ ਆਈ ਉਹ ਲਿਬਾਸ ਸੀਂਦੀ ਬੈਠੀ ਆਈ ਆਦੀ ਆਈ ਫਿਜ਼ਾ ਜਦੋਂ ਜ਼ੈਨਬ ਕਨੇ ਮੰਗਸੀ ਵੱਤ ਵੱਲ ਨਾ ਵਰਸੀ ਮਰਿਆ ਧੀਆਂ ਨੂੰ ਬਾਜ਼ਾਰ ਵੇਸ ਮੈਂ ਉਜੜ ਵੇਸਾਂ
ਲੱਖ ਸੁਣਦੇ ਪਏ ਹੋ ਲਿਬਾਸ ਰਿਤਸ ਥੱਕ ਗਈ ਜਿਹੜੇ ਫਿਰ ਮਰਿਆ ਕਾ ਲਿਬਾਸ ਰਿਤ ਰੋ ਪਏ ਭੈਣਾ ਦੀ ਇਹ ਕਿਉਂ ਰੋਂਦੀ ਪਹਿਲੇ ਮੰਗੀ ਹੁਣ ਰੋਂਦੀ ਮੇਰਾ ਕਾਂ ਦੇ ਭੈਣ ਤੂੰ ਜੋ ਨਵਾਂ ਲਿਬਾਸ ਗਿਣਾ ਹੀ ਨਵੇਂ ਲਿਬਾਸ ਹੋ ਪੈਂਦੇ ਜਿਹਦੇ ਪੁੱਤਰ ਜਿਉਂਦੇ ਹੋਵਣ ਚੰਗੇ ਲਿਬਾਸ ਹੋ ਪੈਂਦੇ ਨੇ ਜਿਹਦੇ ਫਿਰਾਂ ਜਿਉਂਦੇ ਹੋਵਣ ਆਦਿ ਇਹ ਪਾ ਦੁਸ਼ਮਣੇ ਜਵੇ ਨੀ ਪੁਰਾਣਾ ਤੱਲੇ ਨਵਾਂ ਉੱਤੇ ਪਾਤਰ ਟੁਰੀ ਆਏ ਤੂੰ ਰੋਂਦੀ ਚੁੱਪ ਕਰ ਵੇਨੀ ਅੱਲਾ ਜਾਣ ਦੇ ਕੋਈ ਸੰਗਲੀ ਮਾਰੇ ਮਾਤਮ ਕਰੇ ਥੱਕ ਵੇਂਦੇ ਸਜਣ ਖਸੇ ਨਨ ਬਸ ਕਰ ਮਰ ਵੈਸੇ ਤੇਰੇ ਰੋਮਣ ਵਾਸਤੇ ਨਹੀਂ ਡੂਸ ਸ਼ਹੀਦ ਹਨ ਜਿਨ੍ਹਾਂ ਦਾ ਜ਼ਿੰਦਾ ਮਾਤਮ ਇੱਕ ਅਕਬਰ ਵੀ ਆ ਸ਼ਬੀਰ ਜਿਹੜੇ ਸ਼ਬੀਰ ਟੁਰੀਆਂ ਏ ਅਲੀ ਦੇ ਧੀਏ ਮਾਤਮ ਕੀਤੇ ਹੱਥੇ ਨਾਲ ਨਹੀਂ ਡੁਨਾਏ ਹੱਥੇ 'ਚ ਪੱਥਰ ਪਾਏ ਨੇ ਅਦੀਏ ਵਾਹ ਗੁਰਬਤ ਵਾਹ ਹਜ਼ਰਤ ਵਾਹ ਆਇਓ ਮੇਰਾ ਗਰੀਬ ਵੀਰ ਅੱਲਾ ਰਾਜ਼ੀ ਉਹ ਵੀ ਟੁਰ ਆਏ ਡੂ ਜੁਮਲੇ ਸ਼ਬੀਰ ਟੁਰਨਾ ਘੋੜੇ ਦੇ ਨਜ਼ਦੀਕ ਮੈਂ ਗਰੀਬ ਹਾਂ ਇਹ ਲਫ਼ਜ਼ ਹੀ ਮੈਂ ਪੜ੍ਹਿਆ ਸਾਰੀ ਜ਼ਿੰਦਗੀ ਹੈ ਮਗਰ ਮੂਮਨੇ ਨਹੀਂ ਇੱਕ ਮਸਤੂਰ ਆਈਏ ਰਕਾਬ ਨ ਪੀਏਸ ਸ਼ਬੀਰਾ ਦੇ ਕੌਣ ਨਹੀਂ ਅਦੀਏ ਲੁਭਾਵਾ ਅੱਬਾਸ ਦੀ ਬੀਵੀਆਂ ਅੱਜ ਨਾਨਾ ਹੋਵੀਆ ਅੱਜ ਮਾਂ ਹੋਵੀਆ ਅੱਜ ਭਰਾ ਹੋਵੀਆ ਸੁਣਦਾ ਭਾਈ ਘੋੜੇ ਦੀ ਦੀਨ ਚ ਢਾਈ ਤਰਾਏ ਘੰਟੇ ਦੀ ਲਫ਼ਜ਼ ਹਨ ਕਹਿੰਦਾ ਪਿਓ ਹੀ ਨਹੀਂ ਪੜ ਸਕਦਾ ਨਾ ਕੋਈ ਸੁਣ ਸਕਦੇ ਇਵੇਂ ਘੋੜਾ ਟੋਰੀਅਸ ਚੰਦ ਕਦਮ ਤੇ ਗਏ ਪਹਿਲਾ ਖੇਮਾ ਦੂਜਾ ਤ੍ਰੀਜਾ ਜਿਹੜੇ ਚੌਥੇ ਤੇ ਗਏ ਘੋੜਾ ਰੁਕ ਗਏ ਇਹ ਲਫ਼ਜ਼ ਬੜਾ ਔਖਾ ਹੈ ਯਾ ਇੱਥਾਂ ਘੋੜਾ ਰੁਕੇ ਔਰ ਅਮਰੇ ਬਿਨੇ ਸਾਦਾ ਦੇ ਸ਼ਬੀਰ ਭੇਣੀ ਦੇ ਓਲੇ ਨਗੇਨ ਖਬਰ ਕਿੱਥਾਂ ਬੈਠੇ ਹੋ ਬਹਿਰਾ ਮੇਰਾ ਕਾਂਦ ਘੋੜਾ ਪੁੱਤਰ ਮੇਰੇ ਮੋਹਨ ਥੱਕ ਤੂੰ ਫਈ ਘੋੜੇ ਹਿਣਕ ਮਾਰੀਏ ਮੌਲਾ ਤੱਲੇ ਡੇਕ ਡਿੱਠੇ ਸੀ ਤਾਂ ਇੱਕ ਛੋਟੀ ਜੀ ਬੱਚੀ ਏ ਜੇਰੀ ਸੁਭ ਨਪ ਕੇ ਆਦੀਏ ਨਾ ਗਿਣ ਵੰਗ ਜੇਰਾ ਫੇਂਦੇ ਫਲਦਾ ਤਾਂ ਖਾਈ ਨੀ ਸ਼ਬੀਰ ਲੱਥਾ ਏ ਸਾਰੇ ਖਾਕ ਥੋੜਾ ਜਿਹਾ ਗਰੇਬਾਨ ਚਾਕ ਬੁਨਈਆ ਤਾਂ ਕਦਮ ਬੀਬੀ ਅੱਗਾਂ ਗਈ ਤਾਂ ਘਰ ਪਿੱਛਾਂ ਆਈ ਤਾਂ ਕਲਮ ਬੋਲੀ ਬਾਬਾ ਅੱਗਾਂ ਕਿਉਂ ਟੋਰੀ ਪਿੱਛਾਂ ਕਿਉਂ ਹਟਾਈ ਗਰੇਬਾਨ ਚਾਕ ਕਿਉਂ ਰੋ ਕੇ ਆਦੇ ਮੈਂ ਕੇ ਦੇਖਾਂ ਸਹੀ ਯਤੀਮ ਟੁਰਦੇ ਕਿਵੇਂ ਮੇਰੇ ਬਾਤ ਤੇ ਕੁਛ ਮਿਰ ਤਮਾਚੇ ਮਰੇ ਸੀ ਮੇਰੇ ਬਾਤ ਤੂੰ ਬਾਜ਼ਾਰ ਵੈਸੇ ਤੂੰ ਦਰਬਾਰ